स्टडी वीजा के मुद्दे से मैं बनागा थोड़ी आवाज़ कंसल्टेंट पूछांगे सीधे सवाल ते तुहानू मिलणगे थोड़े सवालों के जवाब। सत श्री अकाल, स्वागत है जी सारिया दा साडे इस खास मंच दे उत्ते। सो स्टूडेंट्स, इत्थे असी रेगुलरली इनफॉर्मेटिव वीडियोस लैके आउने आ वीज़ा नाल रिलेटेड, ते तमाम मुद्दे डिस्कस करते हैं एक्सपर्ट साडे जिहड़े बहुत सारे डाउट्स हुंदे ने उहनां दे हल समझाउंदे ने, ते कोशिश हमेशा इह हुंदी है कि इस तरीके दे सुजैशन वीडियोज़ दे विचों निकल के आउण जिहड़े तुहानू फाइलिंग दे विच हैल्प कर सकन। सो अज दे साडे गैसट ने वीज़ा ऑफिस दे डायरैक्टर गगनदीप सिंह जी। थैंक यू दीपक जी, एंड सत श्री अकाल सारिआं नूं। सो अज गल करांगे जी यूके दी, खास तौर पर गल करांगे उन्हां स्टूडेंट्स दी जिन्हां दा इंग्लिश दे विच रैंक घट है, पीटीई दे विच स्कोर घट है, उन्हां वास्ते किस तरीके दीआं पॉसिबिलिटीज़ ने जी गगन जी? सर देखो, जिहड़ा यूके दे वल्लों रिलैक्सेशन दी आपां जिहड़ी गल करदे पए आ, रिलैक्सेशन यूके गवर्नमेंट वल्लों नहीं है, यूनिवर्सिटीज़ वल्लों कह सकते हैं। तो यूनिवर्सिटीज़ हैगी है कई, जिहड़ा आपां खुद मना करदे सी पंजाब और हरियाणा बोर्ड नूं स्पेसिफिकली, जिहड़े वह बच्चे कहिंदे सी कि साडे पीटीए च लैस मार्क्स ने, 50 हैगे ने या उस तों घट ने, तो आपां उन्हां नूं साफ साफ यह गल कही दी सी कि तुसीं अपना रिपीट करो। बट अज वह है गुड न्यूज़ हुण बच्चों वास्ते हैगी है, स्पैसीफिकली जिहड़े पीटीए च जिन्हां दे स्कोर घट सी, यानी कि अगर किसी दे कोल बच्चे दे कोल 42 नॉट लैस दैन 42 यानी कि 42 ईच बैंड हैगे ने हर मोड्यूल, वह बच्चा चाहे पंजाब बोर्ड तो है या हरियाणा बोर्ड तो है, रीसेंट पास आउट है या पढ़ाई में 12वीं तो बाद एक दो साल का गैप भी है, सो साढ़े को यूनिवर्सिटी है जिदे रह के दैट टू बी इन इनर लंडन जिदे रह के आप उन्होंने जनवरी इनटेक के उन्होंने स्टडी का सुपना पूरा करा सकते हैं। है उस यूनिवर्सिटी जी एनरोलमेंट असी साढ़े वालों रहेगी वह हाल ही फिलहाल 10 to 15 दिन चलेगी, जिद उन्होंने जनवरी की सीट्स एनरोल्ड करवा के दे सकते हैं। सानू पता है कि लेट है यह चीज़, बट हाली भी काफ़ी टाइम है उस चीज़ वास्ते। सो जेड़ा भी पंजाब बोर्ड तो या हरियाणा बोर्ड तो पास आउट बच्चा हैगा पीटीए च, अगर 42 नॉट लैस दैन 42 स्कोर हैगे ने, शर्त इन्नी है प्लस टू विच ओवरऑल 60% होने जरूरी ने, अगर बच्चे को 60% ओवरऑल मार्क्स हैगे ने और या 60 तो अबव ने बट पीटीए च स्कोर कार्ड सी 42 नॉट लैस दैन 42 है या इस तो अबव है, ਸਾਡੇ ਕੋਲ ਆਪਸ਼ਨ ਹੈਗਾ ਬਿਨਾਂ ਟਾਈਮ ਗਵਾਏ ਸਾਨੂੰ ਕੰਟੈਕਟ ਕਰ ਸਕਦੇ ਹੋ ਜਾਂ ਮੇਰੀ ਕਿਸੇ ਵੀ ਨੀਅਰੈਸਟ ਬ੍ਰਾਂਚ ਵਿੱਚ ਵੀ ਵਿਜ਼ਿਟ ਕਰ ਸਕਦੇ ਹੋ। ਦੂਸਰੀ ਚੀਜ਼ ਹੋਰ, ਖਾਸ ਤੌਰ 'ਤੇ ਉਹ ਬੱਚਿਆਂ ਵਾਸਤੇ ਜਿਹੜੇ ਪੰਜਾਬ ਬੋਰਡ ਔਰ ਹਰਿਆਣਾ ਬੋਰਡ ਤੋਂ ਪਾਸ ਆਊਟ ਨਹੀਂ ਹੈਗੇ, ਇਹ ਉਹਨਾਂ ਦੇ ਵਾਸਤੇ ਇਨਫੋਰਮੇਸ਼ਨ ਹੈਗੀ ਹੈ, ਚਾਹੇ ਉਹ ਜੰਮੂ ਬੋਰਡ ਦਾ ਹੈ, ਹਿਮਾਚਲ ਬੋਰਡ ਦਾ ਜਾਂ ਕਿਸੇ ਹੋਰ ਅਨਥਾ ਬੋਰਡ ਦਾ ਹੈਗਾ, ਪੰਜਾਬ ਔਰ ਹਰਿਆਣਾ ਬੋਰਡ ਨੂੰ ਛੱਡ ਕੇ, ਤਾਂ ਉਹਨਾਂ ਦੇ ਵਾਸਤੇ ਵੀ ਆਪਸ਼ਨ ਹੈਗਾ ਹੈ ਜਿਨ੍ਹਾਂ ਦੇ ਕੋਲ ਪੀ ਟੀ ਦੇ ਵਿੱਚ 42 ਨੋਟ ਲੈਸ ਦੈਨ 36 ਜਾਂ 36 ਈਚ ਸਕੋਰ ਹੈਗੇ ਨੇ, ਓਵਰਆਲ 60% ਰੱਖਦਾ ਪਿਆ, 2 to 3 ਸਾਲ ਦਾ ਸਟੱਡੀ ਵਿੱਚ ਗੈਪ ਹੈ ਪਲੱਸ ਟੂ ਤੋਂ ਬਾਅਦ, ਉਹਨਾਂ ਦੇ ਵਾਸਤੇ ਵੀ ਸਾਡੇ ਕੋਲ ਆਪਸ਼ਨ ਹੈ ਆਊਟਰ ਲੰਡਨ ਵਿੱਚ। ਚੰਗੀ ਗੱਲ ਇਹ ਹੈਗੀ ਹੈ ਕਿ ਬਰਮਿੰਗਮ ਦੇ ਕੋਲ ਹੈ, ਯਾਨੀ ਕਿ ਬਰਮਿੰਗਮ ਤੋਂ 20 ਮਿੰਟ ਦੇ ਰਾਹ 'ਤੇ ਹੈ ਬਾਏ ਰੋਡ, ਸੋ ਉਹ ਚੀਜ਼ ਦੀ ਗੱਲ ਹੈ, ਯਾਨੀ ਕਿ ਬਰਮਿੰਗਮ ਸਿਟੀ ਦੇ ਕੋਲ ਹੀ ਉਹ ਯੂਨੀਵਰਸਿਟੀ ਹੋਊਗੀ ਕਿਉਂਕਿ 20 ਮਿੰਟ ਦੀ ਰਾਹ 'ਤੇ ਹੈ। ਸੋ ਉਹਨਾਂ ਬੱਚਿਆਂ ਵਾਸਤੇ ਵੀ ਇਹ ਆਪਸ਼ਨ ਹੈਗਾ 42 ਨੋਟ ਲੈਸ ਦੈਨ 36 'ਤੇ, ਇਹ ਵਾਲਾ ਆਪਸ਼ਨ ਵੀ ਹੈਗਾ, ਅਤੇ ਜਿਹੜਾ ਆਪਾਂ ਪਹਿਲੇ ਆਪਸ਼ਨ ਦੀ ਗੱਲ ਕੀਤੀ ਸਪੈਸੀਫਿਕਲੀ ਫੋਰ ਪੰਜਾਬ ਔਰ ਹਰਿਆਣਾ ਬੋਰਡ ਵਾਸਤੇ, ਉਹ ਬੱਚੇ ਜਿਹੜੇ ਪੰਜਾਬ ਔਰ ਹਰਿਆਣਾ ਬੋਰਡ ਤੋਂ ਪਾਸ ਆਊਟ ਨਹੀਂ ਹੈਗੇ, ਦੂਸਰੀ ਸਟੇਟ ਬੋਰਡ ਤੋਂ ਪਾਸ ਆਊਟ ਹੈ, ਉਹ ਬੱਚੇ ਉਸ ਇਨਰ ਲੰਡਨ ਵਾਲੀ ਯੂਨੀਵਰਸਿਟੀ ਵਿੱਚ ਵੀ ਅਪਲਾਈ ਕਰ ਸਕਦੇ ਨੇ, 10 to 15 ਦਿਨ ਐਨਰੋਲਮੈਂਟ ਸਾਡੇ ਵੱਲੋਂ ਚੱਲੇਗੀ। ਸੋ ਗਗਨ ਜੀ, ਜਿਵੇਂ ਤੁਸੀਂ ਦੱਸਿਆ ਇਨਰ ਲੰਡਨ ਦੇ ਵਿੱਚ, ਸੋ ਟੋਟਲ ਕੋਸਟ ਕਿੰਨੀ ਆ ਜਾਏਗੀ? ਸਰ ਦੇਖੋ, ਜਿਹੜੀ ਅਗਰ ਫੀਸ ਸਟਰਕਚਰ ਦੀ ਗੱਲ ਕਰੀਏ ਤਾਂ ਅਪਰੋਕਸੀਮੇਟਲੀ 13 to 14 ਆਪਣਾ ਪੌਂਡ ਫੀਸ ਹੈਗੀ ਹੈ ਸਾਲ ਦੀ, ਸੋ ਇਹ ਉਹਨਾਂ ਦਾ ਫੀਸ ਸਟਰਕਚਰ ਹੈਗਾ, ਕੋਈ ਜ਼ਿਆਦਾ ਨਹੀਂ ਹੈਗਾ। ਬਟ ਆਪਸ਼ਨ ਦੀ ਅਗਰ ਗੱਲ ਕਰੀਏ, ਜਿਹੜੇ ਬੱਚਿਆਂ ਦੇ ਕੋਲ ਆਪਸ਼ਨ ਹੀ ਨਹੀਂ ਸੀ ਲੇਕਿਨ ਯੂਕੇ ਜਾ ਕੇ ਸਟੱਡੀ ਕਰਨਾ ਚਾਹੁੰਦੇ ਸੀ ਬਟ ਪੀਟੀ ਦੇ ਬੈਂਡ ਘੱਟ ਸੀ, ਤਾਂ ਉਹਨਾਂ ਦੇ ਵਾਸਤੇ ਇਹ ਆਪਸ਼ਨ ਸਭ ਤੋਂ ਵਧੀਆ ਹੈਗਾ। ਜਨਵਰੀ ਇਨਟੇਕ ਦੀ ਸੀਟਸ ਅਵੇਲੇਬਲ ਹੈਗੀ ਹੈ ਔਰ ਮੈਂ ਬਾਰ ਬਾਰ ਇਹ ਗੱਲ ਕਹਿ ਰਿਹਾ ਕਿ ਹਾਲੀ 10 to 15 ਦਿਨ ਆਪਾਂ ਉਹਦੀ ਐਨਰੋਲਮੈਂਟ ਰੱਖਾਂਗੇ। ਸੋ ਉਮੀਦ ਹੈ ਜੀ ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਅੱਜ ਦੇ ਇਸ ਵੀਡੀਓ ਦੇ ਵਿੱਚ ਮਿਲੇ ਹੋਣਗੇ। ਜੇ ਕਿਸੇ ਵੀ ਤਰੀਕੇ ਦਾ ਡਾਊਟ ਤੁਹਾਨੂੰ ਆਪਣੇ ਪ੍ਰੋਫਾਈਲ ਨੂੰ ਲੈ ਕੇ ਹੈ ਤਾਂ ਤੁਸੀਂ ਵੀਜ਼ਾ ਆਫਿਸ ਦੀ ਟੀਮ ਨੂੰ ਮਿਲ ਸਕਦੇ ਹੋ। ਵੀਜ਼ਾ ਆਫਿਸ ਦੇ ਪੰਜਾਬ ਦੇ ਵੱਖ ਵੱਖ ਸ਼ਹਿਰਾਂ ਦੇ ਵਿੱਚ ਆਫਿਸਿਸ ਨੇ, ਤੁਸੀਂ ਕਾਲ ਕਰਕੇ ਅਪਾਇੰਟਮੈਂਟ ਬਣਾ ਸਕਦੇ ਹੋ। ਇਸ ਚੈਨਲ ਨੂੰ ਜ਼ਰੂਰ ਸਟੂਡੈਂਟ ਸਬਸਕ੍ਰਾਈਬ ਕਰਕੇ ਰੱਖੋ ਕਿਉਂਕਿ ਸਿਰਫ ਵੀਡੀਓਜ਼ ਨਹੀਂ, ਇੱਥੇ ਲਾਈਵ ਸੈਸ਼ਨਸ ਵੀ ਹੁੰਦੇ ਨੇ ਜਿਹਦੇ ਵਿੱਚ ਤੁਸੀਂ ਔਨ ਦਾ ਸਪੋਟ ਕਾਲ ਕਰਕੇ ਆਪਣੀ ਸਮੱਸਿਆ ਦਾ ਹੱਲ ਹਾਸਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਸਟੱਡੀ ਵੀਜ਼ਾ ਦੇ ਮੁੱਦੇ 'ਤੇ ਮੈਂ ਬਣਾਂਗਾ ਤੁਹਾਡੀ ਆਵਾਜ਼, ਕੰਸਲਟੈਂਟ ਪੁੱਛਾਂਗੇ ਸਿੱਧੇ ਸਵਾਲ ਅਤੇ ਤੁਹਾਨੂੰ ਮਿਲਣਗੇ ਤੁਹਾਡੇ ਸਵਾਲਾਂ ਦੇ ਜਵਾਬ।